ट्रैक्टर सोनाली का वीरे अपने को टू स्पीड है वीरे 60 हाउस पावर। हाँ जी वो तो खेती नहीं कर रहा। हाँ जी कोई वैसे जिवें आप लोग कहते हैं भी तुम टू स्पीड आ भी सत्त भी मुश्किल नाली लोड आता पर इदा नहीं वीरे कोई प्रॉब्लम नहीं आई वधिया चलिया पूरा साढ़े को 50 HP ऑल एंड चलाया जी असी सुपर से ये सानू 60 फुटा देंदे सीगे असी धक्के 8 फुटा लेके गए। अज आप आए हुए जी पिंड संघेड़ा दे विच भंगू एग्रोटेक संघेड़ा इन्हां दे क्योंकि इन्हां कोले जो PDC सुपर सीडर की एजेंसी आ पिछले साल इन्हां ने 40-45 दे करीब सुपर सीडर वेचे सी ते अज दी वीडियो विच ना आपां उन्हां कस्टमर दा रिव्यू लैण लगे आ जो इह सुपर सीडर पिछले साल लैके गए सीगे क्योंकि सब तो जो वधिया रिव्यू आ चलाउण वाला ही दे सकदा की उहदे विच खूबी आ की कमी आ है ना जिन्हां किसान वीरां ने चलाए आ उन्हां तों आपां अज पुछांगे कि उन्हां नूं किस तरह दी इहदी सर्विस रही आ जां जिवें भंगू एग्रोटेक तों इन्हां ने खरीदे आ इन्हां दी सर्विस किहो जी आ। आपणे नाल भंगू एग्रोटेक तों स्वर्ण सिंह जी आ। सति श्री अकाल भाई जी। सति श्री अकाल भाई जी। इन्हां दी दुकान आ जिन्हां ने इह पिछले साल 40-45 पीस PDC दे वेचे आ जी। हांजी जिहड़ी तुसीं इह PDC कंपनी ही क्यों चुनी? जदों भी कोई नवां कम करदे आ आपां घूम फिर के देखदे आ सारियां चीज़ां जिहड़ी चीज़ बई उत्थे मेन वधिया लगी उत्थों दे जिहड़े मालक ने ना उह गल बहुत सुणदे आ। ठीक है जी। जिद्दां कि जदों पहली बारी मेल होया उह अपने वांगू जिमीदारी ने PDC दे उहनां दी आपदी खेतीबाड़ी सारा कुछ उहनां नूं रिलेटड उहनां नूं पता भी किद्दां दी चीज़ चाहीदी सी किद्दां दी जदों आपां बहि के उहनां नाल गलबात कीती सानूं इह चीज़ दा बहुत वधिया लग्गिया उहनां ने क्योंकि उह फीडबैक बहुत लैंदे आ। कोई भी जाने कि जिद्दां भी मान लो किसी कोई भी चीज़ की कंप्लेंट आउंदी आ उह इह नहीं हैगा भी यार भी आपां मन्नीए ना उस चीज़ में भी आपां तो यार ये कोई गलती रहेगी जां वो हो गया बहुत तरीके नाल सुणदे आ ते उसे वेले ही हल करदे आ उहदा उहदी चेंजेस हुंदी आ इसे करके आपां उहनां नाल डील कीती इह आपां फिर PDC नूं चुणिया। ठीक है। ते जिन्ने तुसीं पिछले वेले वेचे आ तुहाडे गाहक तुहाडे वल्लों संतुष्ट आ? देखो बई जी जिन्ने पीस वेचे सीगे सारे उहनां 'च कुछ कस्टमर हैगे भी ने अज पर एक भी पीस दी आपां नूं कंप्लेंट नहीं आई। तुसीं बई पिछले साल लिया सी इह सुपने? ਹਾਂਜੀ ਸਰ ਇਹ ਪਿਛਲੀ ਸਾਲ ਲਿਆ ਸੀਗਾ ਜੀ। ਸਰ ਇਹਦੇ ਵਿੱਚ ਬਹੁਤ ਜ਼ਿਆਦਾ ਖੂਬੀਆਂ ਨੇਗੀਆਂ। ਅੱਛਾ ਜੀ। ਅਤੇ ਹੋਰ ਸੁਪਰ ਸੀਡਰ ਵੀ ਨੇਗੇ ਉਹਨਾਂ ਵਿੱਚ ਵੀ ਹੈ ਤਾਂ ਵਧੀਆ ਨੇਗੇ ਪਰ ਉਹਨਾਂ ਦਾ ਕੁਆਲਿਟੀ ਬਹੁਤ ਵਧੀਆ ਇਹਦੀ ਵੀ ਅੰਤਰ ਜਿਵੇਂ ਇਹਦੀਆਂ ਪੱਤੀਆਂ ਦੇ ਚੜਾਅ ਬਹੁਤ ਜ਼ਿਆਦਾ ਹੈਗਾ ਜਿਵੇਂ ਚੱਲਣ 'ਚ ਇਹ ਦੂਜੇ ਸੁਪਰ ਸੀਡਰਾਂ ਦੀਆਂ ਇਹ ਬਰਾਬਰ ਆ ਜਾਂਦੀਆਂ ਨੇਗੀਆਂ। ਰੇ ਸੁਪਰ ਸੀਡਰ ਵਾਲੇ ਕਹਿੰਦੇ ਵੀ ਸਾਡਾ 8.5 ਫੁੱਟਾਂ ਜੀ ਫਲਾਨਾ ਇਹ ਧਿਮਕਾਈ ਇਹ ਚੀਜ਼ ਦੀ ਚੜਾਅ ਜਿਹੜਾ ਬਹੁਤ ਜ਼ਿਆਦਾ ਹੈ ਜੀ। ਜਦੋਂ ਇਹ ਪੱਤੀਆਂ ਘਾਹ ਜਾਂਦੀਆਂ ਨੇਗੀਆਂ ਇਹ ਇੱਕ ਤਾਂ ਟੱਪਾ ਨਹੀਂ ਛੱਡਦਾ ਜੀ ਵਿਚਾਲੇ ਇੱਕ ਟਰੈਕਟਰ ਦੇ ਚੱਲਣ ਦੇ ਬਹੁਤ ਸੌਖਾ ਜੀ। ਮੇਰੇ ਕੋਲ 800 ਦਾ ਟਰੈਕਟਰ ਆ ਜੀ ਮੈਂ 8 ਫੁੱਟਾਂ ਵਰਤ ਰਿਹਾ ਗਾ ਵੀ ਐਂ ਕੋਈ ਪ੍ਰੋਬਲਮ ਨਹੀਂ ਹੈਗੀ ਵੀ ਮੈਨੂੰ ਇਹ ਵੀ ਕਹਿੰਦੇ ਵੀ ਤੇਰੇ ਟਰੈਕਟਰ ਨੇ ਖਿੱਚਣਾ ਨਹੀਂ ਗਾ ਵੀ ਦੂਜੇ ਟਰੈਕਟਰਾਂ ਨਾਲ ਬਹੁਤ ਵਧੀਆ ਖਿੱਚਦਾ ਤੀਗਲ ਦਾ ਰਿਜ਼ਲਟ ਵੀ ਬਹੁਤ ਘੱਟ ਦਿੱਤਾ ਉਹਨੇ। ਪਿਛਲੇ ਸਾਲ ਕਿੰਨਾ ਕੰਮ ਕੀਤਾ ਤੁਸੀਂ? ਪਿਛਲੇ ਸਾਲ ਘੱਟੋ ਘੱਟ 180 ਕਿੱਲੇ ਬੀਜੀ ਸੀਗੀ। ਠੀਕ ਆ। ਤਰਾਏ ਦਾ ਕੰਮ ਆਈ ਹੈ ਤਾਂ ਫਿਰ ਚੇਂਜ ਕਰਕੇ ਦੁਬਾਰਾ ਨਵਾਂ ਲੈ ਜਾਂਦੀ ਰਹਿ ਬਣਦੀ ਵੀ ਦੁਬਾਰੇ ਨਵਾਂ ਲੈ ਲੈਂਦੇ ਹੈਗੇ। ਥੋੜ੍ਹੀ ਜਿਹੀ ਪ੍ਰੋਬਲਮ ਆਈ ਸੀਗੀ ਜਿਵੇਂ ਕੋਈ ਆਪ ਤੋਂ ਕੋਈ ਬਟਬੁੱਟ 'ਚ ਵੱਜ ਕੇ ਬੈਰੰਗ ਟੁੱਟ ਗਿਆ ਸੀਗਾ ਕੰਪਨੀ ਵਾਲੇ ਉਸੇ ਵੇਲੇ ਆ ਕੇ ਖੇਤ 'ਚ ਜਿੱਥੇ ਚੱਲਦਾ ਜੀ ਉੱਥੇ ਆ ਕੇ ਵੀ ਕੰਮ ਕਰਕੇ ਗਏ ਨੇ ਜੀ। ਹਜੇ ਤਾਂ ਕੋਈ ਪ੍ਰੋਬਲਮ ਨਹੀਂ ਆਈ ਜੀ ਸਮਝ ਲਓ ਵੀ ਆਪਣੀ ਸਰਵਿਸ ਇਹਨਾਂ ਦੀ ਪੂਰੀ ਵਧੀਆ ਜੀ। ਅਤੇ ਜਿਹੜੇ ਆਪਣੇ ਹੋਰ ਸੁਪਰ ਸੀਡਰ ਨੇ ਜੀ ਉਹਨਾਂ ਦੇ ਆ ਜਿਹੜੇ ਪੋਰ ਨੇ ਜੀ ਉਹ ਹੈ ਤਾਂ ਵੱਡੇ ਸਾਈਜ਼ 'ਚ ਨਹੀਂ ਆਹ ਜੀ ਆਪਣੇ 8.5 ਫੁੱਟਾਂ ਬਣਾਤਾ ਜੀ ਉਹਦੇ ਪੋਰ 12 ਨੇ ਜੀ ਜਿਵੇਂ ਇਹ 8 ਫੁੱਟਾਂ ਜੀ ਇਹਦੇ ਪੋਰ 14 ਨੇਗੇ ਇੱਕ ਪੋਰ ਬਾਹਰ ਆ ਗਿਆ ਜੀ ਇਹਦਾ ਇਹ ਪੋਰ ਦਾ ਵੀ ਕਿਉਂਕਿ ਇਹਦੇ ਵਿੱਚ ਆਪਣਾ ਸਾਰਾ ਕਿਸਾਨ ਵੀਰ ਇੰਨੀ ਚੜਾਈ ਭਾਲਦਾ ਗਾ ਇਹ ਪੋਰਾਂ ਦਾ ਬਹੁਤ ਵੱਟਾ ਪੈਂਦਾ ਜੀ ਜਿਹੜਾ ਇਹ ਨੇ ਜੀ ਇਹ ਬਾਹਰ ਕੋਈ ਕੋਈ ਕੰਪਨੀ ਲਾ ਕੇ ਦਿੰਦੀ ਹੈ ਜੀ। ਜਿਹੜਾ ਤੁਸੀਂ ਪਿਛਲੇ ਸਾਲ ਲਿਆ ਸੀਗਾ ਤੇ ਇਹ ਵਾਲਾ ਉਹਦੇ ਤੋਂ ਕੋਈ ਅਪਡੇਟ ਹੈਗਾ? ਤੁਸੀਂ ਤਾਂ ਚਲਾਇਆ ਤੁਹਾਨੂੰ ਜਿਆਦਾ ਪਤਾ ਹੋਊਗਾ। ਹਾਂਜੀ ਪਹਿਲੀ ਵਾਰ ਥੋੜੀਆਂ ਪ੍ਰੋਬਲਮਾਂ ਸੀਗੀਆਂ ਇਹਨਾਂ ਨੂੰ ਦੱਸਿਆ ਸੀਗਾ ਇਹਨਾਂ ਨੇ ਬਹੁਤ ਸੁੱਧ ਕਰਤੀ ਜੀ ਜਿਵੇਂ ਇਹਦੇ ਆ ਗੇਅਰ ਬਾਕਸ ਲਾਤਾ ਜੀ। ਹਾਂ ਇਹ ਗੇਅਰ ਬਾਕਸ ਲਾਤਾ ਜੀ। ਹਾਂਜੀ ਹਾਂਜੀ ਇਹ ਪਹਿਲੀ ਵਾਰ ਚੈਨ ਸੀ ਜੀ। ਅੱਛਾ ਜਿਵੇਂ ਇਹ ਬੈਰੰਗ ਬੁਰੰਗ ਸੀਗੀ ਇਹ ਅੰਦਰੀ ਸਾਈਡ ਸੀ ਇਹਨਾਂ ਨੇ ਇਹ ਤਾਂ ਬਾਹਰ ਕੱਢਤੇ ਸਾਰੇ ਜੀ ਵੀ ਐਂ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਜੀ ਵੀ ਸਾਰਾ ਕੁਛ ਵਧੀਆ ਬਣਾਤਾ ਜੀ ਆਪਾਂ ਨੂੰ ਕੋਈ ਗਲੀਸ ਲੱਪਾ ਦੇਣਾ ਵੀ ਸਾਰਾ ਕੁਛ ਸੈੱਟ ਆ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਜੀ। ਜਿਵੇਂ ਆਪਣਾ ਲੁਧਿਆਣਾ ਏਰੀਆ ਵੀਰ ਆਪਣਾ ਲੁਧਿਆਣਾ ਏਰੀਆ ਦੇ ਵਿੱਚ ਬੜੂੰਦੀ ਪਿੰਡ ਆ। ਅੱਛਾ ਆਪਣਾ ਮਾਸੀਵਾੜੇ ਸਾਹਿਬ ਉੱਧਰ ਵੀ ਆਪਣੀਆਂ ਪੀਸ ਚੱਲਦੇ ਆ। ਠੀਕ ਹੈ। ਤੇ ਇਹ ਉੱਥੋਂ ਛੱਡ ਕੇ ਦੇਖੋ ਸਾਰੇ ਆਪਣੇ ਕੋਲੇ ਆਇਆ ਇਹਨਾਂ ਨੂੰ ਆਪਾਂ ਡੈਮੋ ਦਿੱਤੀ ਸੀ ਇਹ ਬਹੁਤ ਖੁਸ਼ ਹੋਏ ਬਾਈ ਉਹ ਚੀਜ਼ ਦੇਖ ਕੇ
ਤੇ ਆਪਾਂ ਤੋਂ ਪੀਸ ਲੈ ਗਿਆ ਸੀ ਇਹ ਭਾਈ ਤੁਸੀਂ ਪਿਛਲੇ ਸਾਲ ਲੈ ਕੇ ਗਏ ਸੀ ਹਾਂਜੀ ਵੀਰੇ ਆਪਾਂ ਪਿਛਲੇ ਸਾਲ ਲਿਆ ਸੀਗਾ ਅੱਛਾ ਤੇ ਵੀਰ ਨੇ 7 ਫੁੱਟਾ ਕਹਿ ਕੇ ਦਿੱਤੇ ਸੀ ਭਾਈ ਕਹਿੰਦਾ ਇਹ ਵੀ ਪਹਿਲਾਂ 7 ਚਲਾ ਕੇ ਦੇਖ ਲਓ ਕੋਈ ਨਹੀਂ ਤੇ ਆਪਣੇ ਕੋਲ ਟਰੈਕਟਰ ਵੀ 2 ਸਪੀਡ ਆ ਤੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਈ ਤੇ ਹੁਣ ਆਪਾਂ ਬਾਈ ਨੂੰ ਫੇਰ ਕਿਹਾ ਵੀ ਸਾਨੂੰ 7 ਦੀ ਬਜਾਏ ਤੁਸੀਂ 8 ਹੀ ਦੇ ਦਿਓ ਤਾਂ ਜ਼ਿਆਦਾ ਵਧੀਆ ਆਪਾਂ ਨੂੰ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਆਈ ਟਰੈਕਟਰ ਸੋਨਾਲੀਕਾ ਵੀਰੇ ਆਪਣੇ ਕੋਲੇ ਤੇ 2 ਸਪੀਡ ਆ ਵੀਰੇ 60 ਹਾਰਸ ਪਾਵਰ ਆ ਹਾਂਜੀ ਉਹ ਤਾਂ ਖੇਚੀ ਨਹੀਂ ਕਰਦਾ ਹਾਂਜੀ ਕੋਈ ਵੈਸੇ ਜਿਵੇਂ ਆਪਾਂ ਲੋਕ ਕਹਿੰਦੇ ਸੀਗੇ ਵੀ ਤੁਸੀਂ 2 ਸਪੀਡ ਆ ਵੀ 7 ਵੀ ਮੁਸ਼ਕਲ ਨਾਲ ਹੀ ਲੋਡ ਆਉਂਦਾ ਪਰ ਇਦਾਂ ਦੀ ਵੀਰੇ ਕੋਈ ਪ੍ਰੋਬਲਮ ਨਹੀਂ ਆਈ ਵਧੀਆ ਚੱਲਿਆ ਪੂਰਾ ਪਿੱਛੋਂ ਸਫਾਈ ਵਗੈਰਾ ਪੂਰੀ ਪੂਰੀ ਵਧੀਆ ਪੂਰੀ ਵਧੀਆ ਵੀਰੇ ਸਾਡਾ ਵੀਰੇ ਹੈਗਾ ਪਿੰਡ 60-70 ਕਿਲੋਮੀਟਰ ਹਾਂਜੀ ਤੇ ਇਹਨਾਂ ਦੀ ਸਰਵਿਸ ਕਿਵੇਂ ਲੱਗੀ ਤੁਹਾਨੂੰ ਪੂਰੀ ਵਧੀਆ ਵੀਰੇ ਸਾਨੂੰ ਇੱਕ ਦੋ ਵਾਰ ਜਿਵੇਂ ਆਪਦੀ ਗਲਤੀ ਨਾਲ ਹੀ ਸਾਤੋਂ ਤਵੀ ਤੁਵੀ ਵਗੈਰਾ ਬੱਟ ਨਾਲ ਲੱਗ ਜਾਂਦੀ ਸੀਗੀ ਤੇ ਬਿੰਗਾ ਵੀਰੇ ਹੁਣੀ ਅੱਧੇ ਘੰਟੇ ਘੰਟੇ 'ਚ ਪਹੁੰਚ ਜਾਂਦੇ ਸੀਗੇ ਜਾਣੀ ਕੋਈ ਇੱਦਾਂ ਦੀ ਸਾਨੂੰ ਪ੍ਰੋਬਲਮ ਨਹੀਂ ਆਈ ਕਿੰਨਾ ਕੰਮ ਕੀਤਾ ਪਿਛਲੇ ਸਾਲ ਤੁਸੀਂ ਅਸੀਂ ਵੀਰੇ ਲਗਭਗ 135 ਕਿਲੇ ਬੀਜਤੇ ਹੋਣਗੇ ਠੀਕ ਹਾਂਜੀ ਤੇ ਤੇਲ ਦੀ ਖਪਤ ਕਿੰਨੀ ਗਈ ਤੇਲ ਵੀਰੇ 6-6.5 ਲੀਟਰ ਘੰਟੇ ਦਾ ਇੰਨਾ ਕੀ ਖਾਂਦਾ ਸੀਗਾ ਇਦੂ ਜ਼ਿਆਦਾ ਨਹੀਂ ਖਾਂਦਾ ਜਿਵੇਂ ਆਮ ਨਾਰਮਲ ਰੂਟਾਵੇਟਰ ਤੇ ਟਰੈਕਟਰ ਜ਼ੋਰ ਲਾਉਂਦਾ ਉਹਨਾਂ ਕੀ ਸੀਗਾ ਵਾ ਇਦੂ ਜ਼ਿਆਦਾ ਨਹੀਂ ਤੁਸੀਂ ਭਾਈ ਪਿਛਲੇ ਸਾਲ ਲੈ ਕੇ ਗਏ ਸੀ ਹਾਂਜੀ ਵੀਰੇ ਅਸੀਂ ਪਿਛਲੇ ਸਾਲ ਲੈ ਕੇ ਗਏ ਠੀਕ ਆ ਹਾਂਜੀ ਤੇ ਤੁਹਾਡੇ ਕੋਲੇ ਕਿਹੜਾ ਹੈਗਾ ਟਰੈਕਟਰ ਟਰੈਕਟਰ ਹੈਗਾ ਵੀਰੇ ਕੋਲ ਆਪਣੇ ਕੋਲੇ ਫਾਰਮ ਟਰੈਕ 60x55 ਜੀ ਪਾਵਰ ਹਾਂਜੀ ਕਿੰਨੇ ਫੁੱਟਾ ਤੁਹਾਡੇ ਕੋਲੇ ਆਪਣੇ ਕੋਲੇ 8 ਫੁੱਟ ਹੈ ਜੀ 8 ਫੁੱਟ ਲੱਗੇ ਵਧੀਆ ਚੱਲਦਾ ਵਾ ਪੂਰਾ ਵਧੀਆ ਵੀਰੇ ਅਸੀਂ ਤਾਂ ਪੂਰੇ ਸੈਟੀਸਫਾਈਡ ਆ ਦੇਖੋ ਬਾਕੀ ਇਹਨਾਂ ਦੀ ਸਰਵਿਸ ਬਹੁਤ ਵਧੀਆ ਐਵੇਂ ਕਹੀ ਹਾਂਜੀ ਹਾਂ ਪੀਡੀਸੀ ਦੀ ਜਾਂ ਇਹਨਾਂ ਦੀ ਭੰਗੂ ਵਾਲਿਆਂ ਦੀ ਪੀਡੀਸੀ ਦੀ ਵੀ ਹੈਗੀ ਆ ਦੇਖੋ ਭੰਗੂ ਵਾਲਿਆਂ ਦੀ ਤਾਂ ਖਾਸ ਕਰਕੇ ਹੈ ਕਿਉਂ ਜੋ ਪਿਛਲੀ ਵਾਰ ਸਾਡਾ ਵੀ ਕਿਰਾਏ ਦਾ ਕੰਮ ਆ ਤੇ ਆਪਦਾ ਹੀ ਵਾਹਨ ਬੀਜਿਆ ਬਾਈ ਤੇ ਤੁਸੀਂ ਮੰਨ ਲਓ ਵੀ ਅਸੀਂ 160 ਕਿੱਲੇ ਬੀਜੇ ਨੇ ਪਿਛਲੇ ਸਾਲ ਉਹੀ ਤਾਂ ਕੋਈ ਪ੍ਰੋਬਲਮ ਚਲੋ ਆਈ ਨਹੀਂ ਬਾਬੇ ਦੀ ਮਿਹਰ ਰਹੀ ਆ ਤੇ ਮੰਨ ਲਓ ਕਈ ਵਾਰ ਅਣਜਾਣ ਡਰਾਈਵਰ ਬਹਿ ਜਾਂਦਾ ਉਹ ਜਿਵੇਂ ਬੈਰਿੰਗ ਬੂਰਿੰਗ ਹੋ ਗਏ ਰਾਤ ਬਰਾਤੇ ਚੱਲਦਾ ਸੀਗਾ ਐਵੇਂ ਕਹੀਏ ਬੇਚਾਰੇ ਰਾਤ ਨੂੰ ਵੀ ਜਾਂਦੇ ਰਹੇ ਨੇ ਹਾਂਜੀ ਹਾਂ ਤੇ ਜਿਹੜੇ ਵਰਕਰ ਸੀਗੇ 2 ਵਰਕਰ ਆਏ ਹੋਏ ਸੀਗੇ ਜੀ ਵਧੀਆ ਬੰਦੇ ਜੀ ਗੱਡੀ ਉੱਥੇ ਜਾਂਦੀ ਰਹੀ ਆ ਖੈਰ ਆਪਾਂ ਨੂੰ ਇੱਥੇ ਆਉਣ ਦੀ ਵੀ ਨਹੀਂ ਲੋੜ ਪੈਂਦੀ ਹਾਂਜੀ ਹਾਂ ਕਿਹੜਾ ਪਿੰਡ ਤੋਂ ਸਾਡਾ ਸੰਘੇੜੇ ਹੀ ਹੈ ਜੀ ਹਾਂਜੀ ਮੰਨ ਲਓ ਜਿੱਥੇ ਵੀ ਕਿਤੇ ਚੱਲਦਾ ਆਪਣੇ ਖੇਤ 'ਚ ਉੱਥੇ ਜਾਂਦੇ ਸੀਗੇ ਕੰਮ ਤਾਂ ਪਾਸੇ ਹੀ ਕਰਨਾ ਪੈਂਦਾ ਹਾਂਜੀ ਹਾਂ ਤੇ ਉਸ ਉਹ ਨੂੰ ਦੇਖਦੇ ਐਕਤੀ ਆ ਮਿੱਤਰ ਜੀ ਆਪਣਾ ਹਾਂਜੀ ਹਾਂ ਇਹਨਾਂ ਨੂੰ ਸੇਲ ਹਾਂ ਐਕਤੀ ਲੈਤਾ ਜੀ ਇੱਕ ਤੇ ਇੱਕ ਰਿਸ਼ਤੇਦਾਰੀ 'ਚ ਦਬਾਇਆ ਜੀ ਆਪਾਂ ਅਮੀਦੀ ਤੋਂ ਉਹਨਾਂ ਨੂੰ ਦਬਾਉਣਾ ਤੇਲ ਦੀ ਖਪਤ ਤਾਂ ਦੇਖੋ ਉਹਦਾ ਤਾਂ ਕੋਈ ਆਪਾਂ ਕਹਿ ਨਹੀਂ ਸਕਦੇ ਉਹਦਾ ਵਾਹਨ 'ਤੇ ਡਿਪੈਂਡ ਹੈ ਜੀ ਕਈ ਵਾਰ ਜਿਵੇਂ ਡਾਕਰ ਜਾਂ ਰੇਤੇ ਵਾਲਾ ਵਾਹਨ ਹੋ ਜਾਂਦਾ ਰੇਤੇ ਵਾਲੇ ਤੁਹਾਨੂੰ ਪਤਾ ਹੀ ਆ ਰੇਤੇ ਜਿਮਨਾਂ 'ਤੇ ਘੱਟ ਲੱਗਦਾ ਜੀ ਡੀਜ਼ਲ ਉੱਥੇ ਤਾਂ 6-7 ਲੀਟਰ ਨਾਲ ਵੀ ਸਰ ਜਾਂਦਾ ਜੀ ਡਾਕਰ 'ਤੇ ਕਈ ਵਾਰ ਵਾਹਨ ਖੁਸਕ ਨਿਕਲ ਜੇ ਤਾਂ ਫਿਰ 8-9 'ਤੇ ਵਗ ਜਾਂਦੀ ਜੀ ਹਾਂਜੀ ਉਹ ਨੋਰਮਲ ਤੁਸੀਂ ਮੰਨ ਲਓ ਵੀ ਐਵਰੇਜ 7-8 ਦੀ ਪੈ ਜਾਂਦੀ ਜੀ ਤੁਸੀਂ ਬਾਈ ਇਹ ਲਗਾਏ ਆ ਹਾਂਜੀ ਅਸੀਂ ਵੀ ਲੈ ਕੇ ਗਏ ਆ ਜੀ ਪਿਛਲੇ ਸਾਲ ਪਿਛਲੇ ਸਾਲ ਲਗਾਏ ਹਾਂਜੀ ਠੀਕ ਆ ਕਿੰਨੇ ਫੁੱਟਾ ਤੁਹਾਡੇ ਕੋਲੇ 8 ਫੁੱਟ ਆ ਜੀ ਠੀਕ ਆ ਸਾਡੇ ਕੋਲ 50 HP ਹੌਲੈਂਡ ਤੇ ਚਲਾਇਆ ਜੀ ਅਸੀਂ ਸੁਪਰ ਤੇ ਇਹ ਸਾਨੂੰ 60 ਫੁੱਟਾ ਦਿੰਦੇ ਸੀਗੇ ਅਸੀਂ ਧੱਕੇ ਨਾਲ 8 ਫੁੱਟਾ ਲੈ ਕੇ ਗਏ ਜੀ ਚਲ ਵਧੀਆ ਹੋ ਗਿਆ ਤੇ ਕਿਵੇਂ ਖਚਾਈ ਵਗੈਰਾ ਪੂਰਾ ਵਧੀਆ ਚੱਲਦਾ ਜੀ ਪੂਰਾ ਰੈਲਾ ਹਾਂਜੀ ਲੋਡ ਵਗੈਰਾ ਲੋਡ ਕੋਈ ਨਹੀਂ ਜੀ ਪੂਰਾ ਐਨ ਰੈਲਾ ਚੱਲਦਾ ਟਰੈਕਟਰ ਪੂਰਾ ਸੌਖਾ ਜੀ ਕਿੰਨਾ ਕਿੰਨਾ ਕੰਮ ਕੀਤਾ 100 ਕਿੱਲਾ ਬੀਜਦਾ ਹੋਊਗਾ ਜੀ ਹਾਂਜੀ ਇਹ ਬਾਈ ਲੈਣਾ ਹੈ ਇਹ ਅੱਜ ਐਤਕੀ ਕਿ ਪਿਛਲੀ ਨਹੀਂ ਬਾਈ ਇਹ ਆਪਣੇ ਬਾਈ ਬਜੀਤਗਿਆਂ ਤੋਂ ਆ ਇਹਨਾਂ ਨੂੰ ਆਪਾਂ ਪਿਛਲੇ ਵਾਰ ਦਿੱਤਾ ਸੀਗਾ ਇਹਨਾਂ ਨੂੰ ਵੀ ਆਪਾਂ ਜਾਣਦੇ ਤੋਂ ਪਹਿਲਾਂ ਗੱਲ ਕਰਕੇ ਟੇ ਕਾਬਲ ਬਾਈ ਨੂੰ ਇਹਨੂੰ ਵੀ ਪਿਛਲੇ ਵਾਰ ਦਿੱਤਾ ਸੀ ਤੇ ਇਹ ਬਾਈ ਦੇ ਮਾਮੇ ਦਾ ਮੁੰਡਾ ਜੀ ਉਹ ਠੀਕ ਹੈ ਤੇ ਇਹ ਹੰਡਾਏ ਤੋਂ ਆ ਅੱਛਾ ਤੇ ਇਹਨਾਂ ਨੇ ਇਹਨਾਂ ਕੋਲੇ ਚੱਲਦਾ ਦੇਖਿਆ ਪਿਛਲੇ ਵਾਰ ਇਹ ਅੱਜ ਲੈਣ ਆਏ ਨੇਗੇ ਇਹਨਾਂ ਨੂੰ ਆਪਾਂ ਡਿਲੀਵਰੀ ਦੇਣੀ ਆ ਬਾਈ ਤੇ ਉਹਨਾਂ ਨੇ ਵੀ ਇਸ ਵਾਰ ਲੈਣਾ ਦੁਬਾਰੇ ਬਾਈ ਉਹ ਵੀ ਬਜੀਤਗਿਆਂ ਤੋਂ ਨੇ ਅੱਛਾ ਯਾਨੀ ਕਿ ਬਾਈ ਜਿੱਥੇ ਆਪਾਂ ਮੰਨ ਕੇ ਚਲੋ ਪੀਸ ਦਿੱਤੇ ਆ ਪਿਛਲੀ ਵਾਰ ਉੱਤੇ ਤਕਰੀਬਨ ਜਿੰਨੀਆਂ ਸਬਸਿਡੀਆਂ ਨਿਕਲੀਆਂ ਨੇ ਤਕਰੀਬਨ ਉਹਨਾਂ 'ਚੋਂ ਜੇ 4 ਨਿਕਲੀਆਂ ਤਾਂ 3 ਪੀਸ ਆਪਣੇ ਜਾ ਰਹੇ ਜਿੱਥੇ ਵੀ ਸਬਸਿਡੀਆਂ ਆਪਣੇ ਪਹਿਲਾਂ ਜਿੱਥੇ ਪੀਸ ਚੱਲਦੇ ਜਿਨ੍ਹਾਂ ਨੇ ਚੱਲਦੇ ਦੇਖੇ ਆ ਪਿਛਲੇ ਸਾਲ ਲਗਾਏ ਸੀ ਤੁਸੀਂ ਹਾਂਜੀ ਹਾਂਜੀ ਇਹ ਤੋਂ ਪਹਿਲਾਂ ਹੋਰ ਵੀ ਕੋਈ ਕੰਪਨੀ ਦੇਖੀ ਹੋਣੀ ਹੈ ਕਿ ਸਿੱਧਾ ਪੀਡੀਸੀ ਹੀ ਚੁਣ ਲਿਆ ਆ ਗਈ ਨਹੀਂ ਇਹਨਾਂ 'ਚ ਜ਼ਿਆਦਾ ਸਾਰਿਆਂ ਨਾਲੋਂ ਜ਼ਿਆਦਾ ਖੂਬੀਆਂ ਇਹਦੇ 'ਚ ਸੀ ਜਿਵੇਂ ਮੰਨ ਲਓ ਇਹਦੇ 'ਚ ਸਾਰਿਆਂ ਨਾਲੋਂ ਵੱਧ ਇਹਦੇ ਪੋਰ ਨੇ ਪੋਰ ਜ਼ਿਆਦਾ ਹਾਂ ਪੋਰ ਜ਼ਿਆਦਾ ਨੇ ਤੇ ਕਿਹਦੇ ਹੇਠਾਂ ਬਲੇਡ ਜ਼ਿਆਦਾ ਨੇ ਸਾਰਿਆਂ ਨਾਲ ਦੂਜਿਆਂ ਨੇ 60 ਲਾ ਦਿੱਤੇ ਤੇ ਜ਼ਿਆਦਾ ਨੇ ਕਿਹਦੇ 54 ਲਾ ਦਿੱਤੇ ਸਾਰਿਆਂ ਨਾਲੋਂ ਜ਼ਿਆਦਾ ਨੇ ਠੀਕ ਹੈ ਠੀਕ ਹੈ ਤੇ ਤੁਹਾਡੇ ਕੋਲੇ ਟਰੈਕਟਰ ਕਿਹੜਾ ਵਾ ਟਰੈਕਟਰ ਸੋਨਾ ਲਈ ਕਈ 50 ਦਾ 50 ਦਾ 50 ਦਾ 50 ਤੇ ਚੱਲਦਾ ਠੀਕ ਹੈ ਕਿੰਨੇ ਫੁੱਟਾ 7 ਨਹੀਂ 8 ਫੁੱਟ ਪਹਿਲਾਂ ਵਾਲਾ ਆਪਣੇ ਕੋਲੇ ਮਾਡਲ ਵੀ ਤੇ ਵਧੀਆ ਖਿੱਚ ਖੁੱਚ ਲੈਂਦਾ ਉਹ ਪੂਰਾ ਹੀ ਕੋਈ ਉਹ ਦਿੱਕਤ ਆਈ ਹੀ ਨਹੀਂ ਆਪਾਂ ਨੂੰ ਖਿੱਚਣ ਖੁੱਚਣ ਦੀ ਕਿੰਨਾ ਕੰਮ ਕੀਤਾ ਪਿਛਲੇ ਵਾਰ ਆਪਾਂ 20 ਤੇ ਹੋਣਾ ਇਹ 60-70 ਕਿਲੋ ਦੇ ਨਾ 60-70 ਹਾਂਜੀ ਹਾਂਜੀ 60-70 ਤੇ ਇਹਦੇ ਵਿੱਚ ਕੋਈ ਕੰਪਲੇਂਟ ਆਈ ਨਹੀਂ ਜੀ ਆਪਾਂ ਨੂੰ ਤਾਂ ਕੋਈ ਕੰਪਲੇਂਟ ਹੈ ਨਹੀਂ ਤੇ ਬਾਈ ਐਤਕੀ ਸਬਸਿਡੀਆਂ ਦਾ ਕੀ ਹੈ ਕਿੰਨੀਆਂ ਕਾਈਆਂ ਤੁਹਾਡੇ ਕੋਲੇ ਸਬਸਿਡੀਆਂ ਵੀਰੇ ਐਤਕੀ ਮੰਨ ਕੇ ਚਲੋ ਹੁਣ ਤੱਕ 241 ਸਬਸਿਡੀਆਂ ਕੱਢੀਆਂ ਗਵਰਨਮੈਂਟ ਨੇ ਤੇ ਕੁਝ ਹੋਰ ਚਾਂਸ ਨੇ ਮੂਰੇ ਨਿਕਲਣ ਦੇ 30-40 ਸਬਸਿਡੀਆਂ ਮੇਰੇ
9 फुट भी आंदा भाई वो आपां जानी के मान के चलो ऑर्डर ते करदे हां सब तो मांग जानी के 8-7 सब तो ज्यादा भाई हुण अपनी 8 दी है क्योंकि अपने सुपर सीडर दा जेड़ा पिछली बार तुहानूं पता लग गया हुण रिव्यू तो जिहड़े 7 फुटे दित्ते सी आपां मैं आपदी जिम्मेवारी दे दित्ते सी वी यार 7 लो पर ओह उहनां ने चलाए ओह कहिंदे यार वी सानूं 8 ही दिओ ਚਲੋ ਠੀਕ ਆ ਜੀ ਅੱਜ ਦੀ ਆਪਣੀ ਵੀਡੀਓ ਇੰਨੀ ਸੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।